ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਣਗੇ। ਅੱਜ ਤੁਹਾਡੇ ਲਈ ਲੈ ਕੇ ਆਏ ਕੈਟ 6 CP+ ਕੰਪਨੀ ਦੀ। ਅੱਜ ਇਹਨੂੰ ਆਪਾਂ ਚੈੱਕ ਕਰਾਂਗੇ ਵੀ ਇਹ ਕਾਪਰ ਆ ਜਾਂ ਨਾਨ ਕਾਪਰ ਆ। ਕਾਪਰ ਇਹ ਪਿਓਰ ਕਾਪਰ ਤਾਰ ਆ ਜੀ। ਚੈੱਕ ਕਰੋ। ਦੇਖੋ ਲਾਲ ਹੋ ਗਈ ਪਰ ਥੱਲੇ ਨਹੀਂ ਗਿਰੀ। ਹੁਣ ਤੁਹਾਨੂੰ ਨੌਨ ਬ੍ਰਾਂਡ ਚੈੱਕ ਕਰਾ। ਆਹ ਹੈਗੀ ਹੈ ਜੀ ਆਪਣੀ ਨੌਨ ਕਾਪਰ ਤਾਰ। ਹੁਣ ਚੈੱਕ ਕਰੋ। ਜੇ ਤੁਸੀਂ ਆਪਣੀ ਤਾਰ ਦੀ ਕੈਟ 6 ਕੇਬਲ ਚੈੱਕ ਕਰਨਾ ਚਾਹੁੰਦੇ ਹੋ ਤਾਂ ਇਸ ਤਰੀਕੇ ਨਾਲ ਤੁਸੀਂ ਚੈੱਕ ਕਰ ਸਕਦੇ ਹੋ। ਧੰਨਵਾਦ।